अज तुहानू दिखाउणे आ सड़कां दी राजनीति की कहिंदी है, सड़कां दी राजनीति की कहिंदे ने इह हाईवे, इह सड़कां जिहड़ियां इक हलके तों विधानसभा तक जांदियां ने। अपने विधायकां नू जिहड़ियां ने विधानसभा तक लैके जांदियां ने, इह सड़कां दा सियासी मूड की है दिखाउणे आ तुहानू। चन्नी कहते ने मैं ही बहुत काम किया, चन्नी तो घरे काम करता बेचारा घर वाली। विक्रम मजीठिया भाजी डाकू आओ, एवरीबडी नोज। पंजाब च किसी सरकार होनी चाहिए, पंजाब की तो झाड़ू वाला वधिया संदा बस। किनू वोट दे रहे इस बार भाजी? कांग्रेस। हाँ जी भाई जी, किनू वोट दे रहे हो फिर इस बार? अभी तो शोनी अकाली दल दे रहे हैं, बहुत वधिया बंदा देश विरोधी काम कर रहा है। भाजपा भी कह रही है कि नवा पंजाब भाजपा है, भाजपा तो सब लिफाफे ने। की लगता थोड़ा सरकार की आ रही है, थोड़ा की लगता? सरकार जी मर्जी आवे असं तो बाहर ही धक्के खड़े हैं, इतने ना इन्हू की मतलब है। सरकार भी कहती है कि 111 दिन च बहुत काम कर, उन्हें तो सिरा करा दी ना ट्राले ना बड़ी गल होंगी। केजरीवाल भी दिल्ली मॉडल की गल करते, बकवास है बंदा जो, गलत बंदा है। सारे थोड़ा पता भ्रिष्ट ने अपने, तो किसी का यकीन किया नहीं जा सकता। भाई जी किनू वोट दे रहे इस बार? चन्नी साहब। आपको किनू पा रहे हो वोट? फिर अकालियों, अकालियों को जितावा। ये मेरे लिए अकॉर्डिंग टू मी सिद्धू साहब है। कांग्रेस भी कहती असं बहुत काम करे, अकाली भी कहते बहुत काम करे अभी 10 साल। सिद्धू साहब तमीज तो है नहीं जी, क्योंकि दूजिया दो पार्टियां ने किया ही है, इतने लैणा च लगे हुए हैं। की बदलाव देखना, जे ना कुछ किया फिर बदल देंगे। पटियाला तो कैप्टन अमरिंदर सिंह खड़े हुए हैं, साढ़े गुआढ़ी ने जी, 4.5 साल तक दिखे नहीं सानू, साढ़े सामने आमो सामने तो ही आ। पार्टियां कहें असं बहुत काम करे, चन्नी भी कहें असं बहुत काम करे, सामने ही है जी ऐलान मंत्री। दस दो कि सड़क बनाई है उन्होंने, किहड़ा कॉलेज खोलिया, किहड़ा स्कूल खोलिया। किनू दे रहे हो वोट फिर इस बार? आप केजरीवाल दे रहे हैं वोट। केजरीवाल नू क्यों? केजरीवाल एक सुधारू कहना, जिन्नी जनता सब लुट्टन लगी हुई है, जिन्हें ने चन्नी कहते ने मैं ही बहुत काम किया, चन्नी तो घर ही काम करता बेचारा, घर वाली मूहरे होर किसी मूहरे नहीं करता। भाजपा भी कह रही है कि नवा पंजाब भाजपा है, भाजपा तो सब लिफाफे ने उधर सब। तुसीं देख रहे सी लोगों नाल गलबात कर रहे हैं असी, लोगों का कहना है कि इस बार केजरीवाल नू मौका देंगे। लोग कह रहे ने, लोग कह रहे ने कि बादल भाल दें असी, होर लोगों ने इतने गलबात करते हैं। किस दो मिनट आ जा। हाँ जी की कहना फिर, की किस दी आ रही है सरकार अगे पंजाब च? साहब हम तो ये कहेंगे कि कांग्रेस की तो नहीं आनी चाहिए। कांग्रेस की क्यों नहीं आनी चाहिए? क्योंकि हम तो राजस्थान से आए, हमने देखा राजस्थान में भी कुछ नहीं किया कांग्रेस ने, और यहाँ भी हमें तो लगा नहीं हाईवे देख। अशोक गहलोत ने थोड़े उत्ते? हाँ बिल्कुल, वो तो लेकिन कह रहे ने कि बहुत विकास किया। कोई विकास नहीं किया इस बार तो, कुछ नहीं हुआ, आपस में खुद की लड़ाइयाँ कर करके ही सारा खराब कर दिया। तां तुसीं देख रहे सी राजस्थान तो आए हुए ने, राजस्थान तो पंजाब आ रहे ने, तो लोगों का ये कह रहे थे कि राजस्थान के विच कोई काम नहीं किया, तो इस करके असी कह रहे हैं कि कांग्रेस सरकार है जी वह नहीं आनी चाहिए। हाँ जी बापू जी की हाल है? ठीक है। किनू दे रहे हो वोट फिर इस बार? जिहड़ा चंगा उम्मीदवार होगा। चंगा किहड़ा? कोई भी हो सकता जो हल्के चंगा होगा। हल्के जो वेखो जो चंगा होगा दस तुम नहीं, हल्के चंगा कौन है? हल्के अजे तक कोई भी नहीं, नहीं, नहीं कोई चंगा, कोई पसंद नहीं तुम उन्होंने। तो लगातार असं लोगों गलबात कर रहे हैं, लोगों के व्यू थोड़े तक रख रहे हैं, लोगों का सियासी मूड है जो की कहना लोगों का।
हाँ जी बाई जी की कहना वोटों का पंजाब च की सरकार होनी चाहिए है नहीं हो झाड़ू वाला वधिया सन था बस झाड़ू वाला क्यों वो वधिया ठीक बंदा सरीफ फिर भी क्यों सरीफ बंदा सर जी तुहानू की पता सरीफ है वो सरीफ ही है दिल्ली दे विच जाके देखो कोई लंबी लाइन नहीं लगती दिल्ली दे विच है नहीं लंबी लाइन का काम ਪੰਜਾਬ ਦੀ ਵੀ ਪਾਰਟੀਆਂ ਕਹਿ ਰਹੀਆਂ ਕਿ ਅਸੀਂ ਬਹੁਤ ਵਿਕਾਸ ਕੀਤਾ ਮੈਂ ਤਾਂ ਡਰਾਈਵਰ ਬੰਦਾ ਮੌਰੀ ਮੈਂ ਤਾਂ ਦਿੱਲੀ ਜਾਂਦਾ ਨਾ ਇਸ ਕਰਕੇ ਜੀ ਹਾਂਜੀ ਬਾਈ ਜੀ ਕਿਹਨੂੰ ਦੇ ਰਹੇ ਹੋ ਵੋਟ ਫਿਰ ਇਸ ਵਾਰ ਵੋਟ ਆਮ ਆਦਮੀ ਪਾਰਟੀ ਜੀ ਆਮ ਆਦਮੀ ਕਿਉਂ ਕਿਉਂਕਿ ਦੂਜੀਆਂ ਦੋ ਪਾਰਟੀਆਂ ਨੇ ਕੀਤਾ ਕੀ ਹੈ ਇੱਥੇ ਲੈਣਾ 'ਚ ਲੱਗੇ ਹੋਏ ਤਾਂ ਤੁਸੀਂ ਦੇਖ ਰਹੇ ਸੀ ਹਾਂਜੀ ਬਾਪੂ ਜੀ ਕਿਸ ਦੀ ਆ ਰਹੀ ਹੈ ਸਰਕਾਰ ਫਿਰ ਇਸ ਵਾਰ ਪੰਜਾਬ 'ਚ ਆਪ ਦੀ ਆਏਗੀ ਆਪ ਦੀ ਕਿਉਂ ਬਾਕੀਆਂ ਨੂੰ ਅਜਮਾਇਆ ਹੀ ਹੋਇਆ ਨਾ ਹਾਂਜੀ ਬਾਈ ਜੀ ਕਿਹਨੂੰ ਦੇ ਰਹੇ ਹੋ ਵੋਟ ਫਿਰ ਇਸ ਵਾਰ ਭਾਅ ਜੀ ਅੱਜ ਕੱਲ੍ਹ ਦੀ ਜਿੰਨੀ ਆਪਣੀ ਹੈਗੀ ਹੈ ਪੀੜ੍ਹੀ ਪੜ੍ਹੀ ਲਿਖੀ ਹੈ ਜੀ ਅਤੇ ਮੈਂ ਤਾਂ ਇਹੀ ਸੁਜੈਸ਼ਨ ਕਰੂੰਗਾ ਕਿ ਆਪਣੀ ਵੋਟ ਤੁਹਾਡੀ ਇੱਕ ਇੱਕ ਵੋਟ ਬਹੁਤ ਕੀਮਤੀ ਹੈ ਕਿਹਨੂੰ ਦੇ ਰਹੇ ਹੋ ਤੁਸੀਂ ਸੋਚ ਸਮਝ ਕੇ ਵੋਟ ਦਿਓ ਜਿਹਨੂੰ ਵੀ ਦੇਣੀ ਹੈ ਨਹੀਂ ਸੋਚ ਸਮਝ ਕੇ ਕਿਹਨੂੰ ਦਿਓਗੇ ਸੋਚ ਸਮਝ ਕੇ ਇਹ ਪੱਟੇ ਮੁਤਾਬਕ ਕੌਣ ਆਉਣਾ ਚਾਹੀਦਾ ਕੀ ਕਹਿੰਦੇ ਤੁਹਾਡੀ ਸੋਚ ਸਮਝ ਦੇਖੋ ਭਾਅ ਜੀ ਮੇਰੀ ਸੋਚ ਇਹ ਹੈ ਸਾਰੇ ਹੀ ਲੋਟੂ ਸਰਕਾਰ ਹੈ ਜਿੰਨੀਆਂ ਵੀ ਹੈਗੀਆਂ ਸਰਕਾਰਾਂ ਹੈਗੀਆਂ ਨੇ ਕੋਈ ਤਾਂ ਸਰਕਾਰ ਆਊ ਨਾ ਫਿਰ ਸਰਕਾਰ ਤਾਂ ਆਊਗੀ ਹੁਣ ਦੇ ਵੋਟ ਤਾਂ ਪਾਓਗੇ ਤੁਸੀਂ ਵੋਟ ਪਾਵਾਂਗੇ ਜੀ ਕਿਹਨੂੰ ਪਾਓਗੇ ਵੋਟ ਇਹ ਹੈ ਕਿ ਹੁਣ ਐਤਕੀ ਨਵੀਂ ਸਰਕਾਰ ਬਣਾਈ ਹੈ ਨਵੀਂ ਕੋਈ ਦੇਖੀਏ 25 ਸਾਲ ਹੋਰ ਰਾਜ ਕਰ ਗਏ 25 ਵੀ ਲੀਡਰਾਂ ਵਾਂਗੂ ਡਿਪਲੋਮੈਟਿਕ ਜਵਾਬ ਦੇ ਰਹੇ ਹੋ ਨਹੀਂ ਨਹੀਂ ਵੋਟ ਪਾਓ ਆਪ ਨੂੰ ਪਾਓ ਵੋਟ ਤਾਂ ਅਸੀਂ ਲੋਕਾਂ ਨਾਲ ਗੱਲਬਾਤ ਕਰ ਰਹੇ ਸੀ ਨਿਰੰਤਰ ਤੁਹਾਡੇ ਦਿਖਾ ਰਹੇ ਹਾਂ ਤੁਹਾਨੂੰ ਲੋਕਾਂ ਦਾ ਕੀ ਰਿਵਿਊ ਹੈ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਹਾਂਜੀ ਕਿਹਨੂੰ ਦੇਖ ਰਹੇ ਹੋ ਸਰਕਾਰ ਕਿਹਦੀ ਆ ਰਹੀ ਹੈ ਪੰਜਾਬ ਆਮ ਆਦਮੀ ਪਾਰਟੀ ਆਮ ਆਦਮੀ ਕਿਉਂ 50 ਸਾਲਾਂ ਦਾ ਹਰੇਕ ਨੂੰ ਮੌਕਾ ਮਿਲਣਾ ਚਾਹੀਦਾ ਹੁਣ ਕੋਈ ਨਵੇਂ ਬੰਦੇ ਨੂੰ ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ ਦਿੱਲੀ ਨੂੰ ਵੇਖੋ ਜਾ ਕੇ ਸਰਕਾਰ ਤਾਂ ਲੋਕਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਆ ਰਹੀ ਹੈ ਲੋਕ ਕਹਿ ਰਹੇ ਨੇ ਕਿ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਕਿਹਨੂੰ ਵੋਟ ਦੇ ਰਹੇ ਇਸ ਵਾਰ ਭਾਅ ਜੀ ਕਾਂਗਰਸ ਕਾਂਗਰਸ ਹੀ ਕਿਉਂ ਵਧੀਆ ਵਧੀਆ ਕੰਮ ਕੀਤੇ ਚਾਂਜੀ ਭਾਈ ਤਾਂ ਤੁਸੀਂ ਦੇਖ ਰਹੇ ਹੋ ਗਰਾਊਂਡ ਰਿਪੋਰਟ ਲਗਾਤਾਰ ਅਸੀਂ ਜਲੰਧਰ ਅੰਮ੍ਰਿਤਸਰ ਹਾਈਵੇ ਤੋਂ ਕਰ ਰਹੇ ਹਾਂ ਟੋਲ ਪਲਾਜ਼ੇ ਤੋਂ ਕਿਹਨੂੰ ਦੇ ਰਹੇ ਹੋ ਇਸ ਵਾਰ ਵੋਟ ਵੋਟ ਆਮ ਆਦਮੀ ਆਮ ਆਦਮੀ ਕਿਉਂ ਬਿਲਕੁਲ ਅਸੀਂ ਦਿੱਲੀ ਤੋਂ ਰਹਿਣ ਵਾਲੇ ਆ ਹਾਂਜੀ ਦਿੱਲੀ ਤੋਂ ਰਹਿਣ ਵਾਲੇ ਸਾਡੇ ਵਾਸਤੇ ਸਹੀ ਹੈ ਅੱਛਾ ਪੰਜਾਬ ਵਾਲਿਆਂ ਨੂੰ ਕੀ ਸੁਨੇਹਾ ਦਿਓਗੇ ਬਿਲਕੁਲ ਸਹੀ ਦੇਗੇ ਪੰਜਾਬ ਨੂੰ ਮਿਲੇਗਾ ਜੀ ਤਾਂ ਇੱਥੇ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ ਲੋਕਾਂ ਦਾ ਸਿਆਸੀ ਮੂਡ ਕੀ ਕਹਿੰਦੇ ਨੇ ਲੋਕਾਂ ਦਾ ਤੁਹਾਨੂੰ ਜਿਹੜਾ ਹਾਂਜੀ ਬਾਪੂ ਜੀ ਕਿਹਨੂੰ ਦੇ ਰਹੇ ਹੋ ਵੋਟ ਇਸ ਵਾਰ ਝਾੜੂ ਨੂੰ ਝਾੜੂ ਨੂੰ ਕਿਉਂ ਵੇਖ ਹੀ ਲਿਆ ਕਿਸੇ ਨੂੰ ਪਾਤੀਆਂ ਦੋ ਪਾਰਟੀਆਂ ਨੇ ਅੱਗੇ ਮੌਕਾ ਵੇਖ ਲਿਆ ਜੀ ਹੁਣ ਤੀਸਰੀ ਨੂੰ ਇੱਕ ਵਾਰੀ ਮੌਕਾ ਦੇਣਾ ਬਾਕੀ ਪਾਰਟੀਆਂ ਕਹਿ ਰਹੀਆਂ ਅਸੀਂ ਬਹੁਤ ਕੰਮ ਕੀਤੇ ਪੰਜਾਬ ਲਈ ਤੁਸੀਂ ਵੇਖਣ ਡੇ ਵਿਕਾਸ ਕਿੱਦਾਂ ਕਰ ਰਹੇ ਹੋ ਹਾਂਜੀ ਤੁਸੀਂ ਕਿਹਨੂੰ ਵੋਟ ਦਿਓਗੇ ਫਿਰ ਇਸ ਵਾਰ ਹਾਂਜੀ ਬਾਈ ਜੀ ਕਿਹਨੂੰ ਦੇ ਰਹੇ ਹੋ ਵੋਟ ਇਸ ਵਾਰ ਫਿਰ ਹਾਂਜੀ ਵੋਟ ਕਿਹਨੂੰ ਦੇ ਰਹੇ ਹੋ ਵੋਟ ਯਾਰ ਹਲੇ ਤੱਕ ਮਨ ਨਹੀਂ ਬਣਾਇਆ ਹੈਗਾ ਵੀ ਕਿਹਨੂੰ ਦਈਏ ਕਿਉਂਕਿ ਸਾਰੇ ਤੁਹਾਨੂੰ ਪਤਾ ਭ੍ਰਿਸ਼ਟ ਨੇ ਆਪਣੇ ਤਾਂ ਕਿਸੇ ਤੇ ਯਕੀਨ ਕੀਤਾ ਨਹੀਂ ਜਾ ਸਕਦਾ ਪਹਿਲਾਂ ਹੱਥ ਜੋੜੀ ਜਾਣਗੇ ਠੀਕ ਆ ਨਾ ਜੀ ਤੇ ਬਾਅਦ ਚੋਂ ਵੀ ਬਾਤ ਨਹੀਂ ਆ ਤੁਸੀਂ ਆਹ ਰੋਡ ਦੀ ਉਹ ਲਾ ਲਓ ਆਹ VIP ਰੋਡ ਆ ਉਹ ਦੇਖੋ ਸਾਹਮਣੇ VIP ਗੱਡੀਆਂ ਜਾ ਰਹੀਆਂ ਤੇ ਉਹ ਅੱਧੀ ਗੱਡੀ ਡੁੱਬ ਕੇ ਜਾ ਰਹੀ ਪਾਣੀ ਦੇ ਵਿੱਚ ਚਿੱਕੜ ਦੇ ਵਿੱਚ ਤੁਸੀਂ ਮੂਡ ਕਦੋਂ ਬਣੂ ਫਿਰ ਵੋਟ ਦੇਣ ਦਾ ਹਾਂਜੀ ਮੂਡ ਕਦੋਂ ਬਣੂ ਫਿਰ ਮੂਡ ਤਾਂ ਵੀਰ ਜੀ ਹੁਣ ਇਦਾਂ ਆ ਵੀ ਇਹ ਆ ਵੀ ਆਪ ਤੇ ਥੋੜਾ ਜਿਹਾ ਕੀਤਾ ਜਾ ਸਕਦਾ ਕਿਉਂਕਿ ਉਹਨੂੰ ਮੌਕਾ ਨਹੀਂ ਮਿਲਿਆ ਹਲੇ ਤੱਕ ਹਨਾ ਜੀ ਝਾੜੂ ਨੂੰ ਤੇ ਉਹਦੇ ਤੇ ਆਸ ਆ ਪਾਰਟੀਆਂ ਕਹਿੰਦੀਆਂ ਅਸੀਂ ਬਹੁਤ ਕੰਮ ਕਰਿਆ ਚੰਨੀ ਵੀ ਕਹਿੰਦੇ ਨੇ ਅਸੀਂ ਬਹੁਤ ਕੰਮ ਕਰਿਆ ਤੁਹਾਡੇ ਸਾਹਮਣੇ ਹੀ ਆ ਜੀ ਐਲਾਨ ਮੰਤਰੀ ਉਹ ਐਲਾਨਾਂ ਦਾ ਤੁਹਾਡੇ ਸਾਹਮਣੇ ਹੀ ਆ ਕੀ ਹਿਸਾਬ ਕਿਤਾਬ ਆ ਬਾਕੀ ਰੱਬ ਰੱਖਾ ਹੀ ਆ ਪੰਜਾਬ ਦਾ ਇੱਥੇ ਪੋਲੀਟੀਸ਼ੀਅਨ ਦਾ ਮਾੜਾ ਹੀ ਹਾਲ ਹਾਂਜੀ ਬਾਈ ਜੀ ਕਿਹਨੂੰ ਦੇ ਰਹੇ ਹੋ ਵੋਟ ਇਸ ਵਾਰ ਫਿਰ ਵੋਟ ਅਜੇ ਤੱਕ ਕੋਈ ਡਿਸਾਈਡਡ ਨਹੀਂ ਹੈ ਜੀ ਕਦੋਂ ਡਿਸਾਈਡ ਕਰਨੀ ਹੈ ਫਿਰ ਜਦੋਂ ਅੰਦਰ ਜਾਵਾਂਗੇ ਉਦੋਂ ਡਿਸਾਈਡ ਕਰਾਂਗੇ ਜੀ ਤੁਹਾਨੂੰ ਕੀ ਲੱਗਦਾ ਕਿਹੜੀ ਸਰਕਾਰ ਬਣ ਰਹੀ ਹੈ ਕੁਝ ਨਹੀਂ ਪਤਾ ਹਜੇ ਨੋਬਡੀ ਕੈਨ ਐਕਸਪੈਕਟ ਤੁਹਾਡੇ ਹਲਕੇ 'ਚ ਕਿਹੜਾ ਆ ਰਿਹਾ ਹਜੇ ਸਰ ਕੋਈ ਕੁਛ ਨਹੀਂ ਹੈਗਾ ਸਾਰੇ ਹੀ ਬਹੁਤ ਜ਼ਿਆਦਾ ਐਕਟਿਵ ਨੇ ਔਰ ਹਰ ਬੰਦਾ ਆਪਣਾ ਪੂਰਾ ਜ਼ੋਰ ਲਾ ਰਿਹਾ ਹੈ ਠੀਕ ਹੈ ਨਹੀਂ ਜੀ ਦੇਖਦੇ ਹਾਂ ਕੌਣ ਐਤਕਾ ਕੀ ਕਰਦਾ ਕਿਹਨੂੰ ਦੇ ਰਹੇ ਹੋ ਵੋਟ ਇਸ ਵਾਰ ਬਾਈ ਜੀ ਫਿਰ ਸਰ ਜੀ ਆਪ ਨੂੰ ਜੀ ਆਮ ਆਦਮੀ ਨੂੰ ਕਿਉਂ ਜੀ ਬਦਲਾਅ ਬਸ ਚਾਹੀਦਾ ਮੌਕਾ ਹੁਣ ਇੰਨਾ ਚਿਰ ਵੇਖ ਲਿਆ ਹੁਣ ਮੌਕਾ ਵੀ ਨਹੀਂ ਕੀ ਕਰਦੇ ਪੰਜ ਸਾਹਿਬ
किसान भी बीजेपी भी इस बार पांच कौना मुकाबला किए देखते दे। कोई उम्मीद नहीं है आपका है चांस जी आपके अरक फुल चांस जी आते हल्का तो गुरदासपुर जी शेखपुरपुर तुम कि वोट दे रहे हो फिर उतो उ वकील जी अमनजोत ओके हाँ जी बी जी कि वोट दे रहे हो इस बार फिर आम आदमी जी आम आदमी क्यों आप पहला तो सपोर्टर है जी आम आदमी की क्योंकि तुम्हें पता ही है दिल्ली जो काम होया तो आप भी चाहते हैं इतने भी उही काम हो जी ठीक है जी बाकी पार्टियां भी कह रही बहुत काम किया पंजाब च नहीं जी असं तो आम आदमी पावे जी हाँ जी बी जी कि वोट दे रहे हो फिर इस बार अभी तो श्रोमणी अकाली दल दे रहे हैं जी अकाली दल क्यों अकाली दल साडे इलाके जी बलटोआ साहब है एम एल ए साडे सबका वे इलाके रहे हैं भावें हार भी गए ही पिछले साल खेम करन तो हाँ जी खेम करन तो अं उन्होंने वोट पावे जी साढ़े हल्के जरे बाहर नहीं गए वो कांग्रेस कहती असी बहुत कम करे आम आदमी पार्टी कहती असी बहुत कम करना आके हूँ चलो वेखो जी अं तो वोट पाने जी बलटोआ साहब न बाकी वेखो कौन काम करता कट्टड़ अकाली हाँ जी कट्टड़ अकाली जी हाँ जी सर कि वोट दे रहे हो इस बार फिर बीजेपी नू बीजेपी नू ही क्यों मोदी है वधिया बंदा देश वधिया काम कर रहा भाजपा नारा दिंदी है नवा पंजाब भाजपा दे नाल की कहना चाहोगे बिल्कुल सही कह रही जी नवा पंजाब बणू तां ही भाजपा आऊगी तां मोदी है तो मुक केजरीवाल भी दिल्ली मॉडल की गल करते हैं बकवास है बंदा जो गलत बंदा है हाँ जी बाई जी किनू वोट दे रहे हो इस बार वोट देने का कोई फायदा तो है नहीं गा करना तो किसी ने भी कुछ नहीं है कोई फायदा है वोट दे के जे सरकार जे वोट दोगे तो ही एक वोट बधू तो ही चेंज होगा ना कुछ ना कुछ कोई फायदा नहीं मेरे हिसाब ना देने का वोट से जे वोट दे के असी बाहर धक्के खाने तो इतने वोट देने का की फायदा है नोटा दबोगे फिर हाँ जी नोटा दबोगे हाँ नोटा किसी ने सरकार की आ रही है सरकार जी मर्जी आवे असि तो बाहर ही धक्के खाने इथे ना नु की मतलब फिर ਅਸੀਂ ਤਾਂ ਰੋਟੀ ਕਮਾ ਕੇ ਖਾਣੀ ਹੈ ਜਿਹੜੀ ਮਰਜ਼ੀ ਸਰਕਾਰ ਆ ਜਾਏ ਕੋਈ ਨਾ ਤੁਸੀਂ ਕਿਹਨੂੰ ਵੋਟ ਦੇ ਰਹੇ ਹੋ ਅਸੀਂ ਕਿਸੇ ਨੂੰ ਨਹੀਂ ਦੇ ਰਹੇ ਅੱਛਾ ਸਾਰੇ ਪਰਿਵਾਰ ਦੀ ਰਾਇਆ ਵੋਟ ਦੇਣੀ ਨਹੀਂ ਕਿਸੇ ਨੂੰ ਦੇ ਰਹੇ ਕਿਸੇ ਨੂੰ ਨਹੀਂ ਦੇਣੀ ਤੁਸੀਂ ਕਿਹਨੂੰ ਦੇਣੀ ਹਾਂਜੀ ਬਾਈ ਜੀ ਕਿਹਨੂੰ ਵੋਟ ਦੇ ਰਹੇ ਹੋ ਇਸ ਵਾਰ ਫਿਰ ਕਾਂਗਰਸ ਨੂੰ ਹਾਂਜੀ ਚੰਨੀ ਨੂੰ ਕਿਹਨੂੰ ਚੰਨੀ ਸਾਹਿਬ ਨੂੰ ਚੰਨੀ ਸਾਹਿਬ ਨੂੰ ਕਿਉਂ ਸਰਕਾਰ ਵਧੀਆ ਦੀ 111 ਦਿਨ ਕਿਵੇਂ ਲੱਗੇ ਸਰਕਾਰ ਦੇ ਫਿਰ ਬਹੁਤ ਵਧੀਆ ਬਹੁਤ ਵਧੀਆ ਆ ਸੀਐਮ ਪਰਸੋ ਕਹਿੰਦੇ ਸੀਐਮ ਫੇਸ ਐਲਾਨਣਾ ਕਿਹਨੂੰ ਲਾਣਨਗੇ ਤੁਹਾਨੂੰ ਕੀ ਲੱਗਦਾ ਚੰਨੀ ਨੂੰ ਬਣਾਉਣ ਦੂਜੇ ਨੂੰ ਹਾਰ ਜਾਣਾ ਹੀ ਉਹ ਜੇ ਨਵਜੋਤ ਸਿੱਧੂ ਬਣ ਜਾਂਦੇ ਨੇ ਹਾਰ ਜੂਗਾ ਹਾਂਜੀ ਬਾਈ ਜੀ ਕਿਹਨੂੰ ਵੋਟ ਦੇ ਰਹੇ ਹੋ ਇਸ ਵਾਰ ਫਿਰ ਵੋਟ ਬਾਈ ਹੱਲੇ ਤਾਂ ਕੁਛ ਨਹੀਂ ਹੱਲੇ ਤਾਂ ਦੇਖਦੇ ਕਿਹਦਾ ਜ਼ੋਰ ਪੈਂਦਾ ਤੁਹਾਡਾ ਕੀ ਮਨ ਕਹਿੰਦਾ ਕਿਸਾਨਾਂ ਨੂੰ ਪਾਵਾਂਗੇ ਵੀਰ ਅੱਛਾ ਹਾਂ ਤੁਸੀਂ ਕਿਹਨੂੰ ਪਾਓਗੇ ਬਾਈ ਕਿਸਾਨਾਂ ਨੂੰ ਜੀ ਬਾਈ ਕਿਸਾਨਾਂ ਨੂੰ ਮੋਦੀ ਕਰਦਾ ਜੋ ਕਰਨਾ ਹੈਗਾ ਹੁਣ ਬਾਕੀ ਮੋਦੀ ਦੀ ਪਿੱਠ ਲੱਗ ਚੰਨੀ ਸਰਕਾਰ ਵੀ ਕਹਿੰਦੀ ਹੈ ਕਿ 111 ਦਿਨਾਂ 'ਚ ਬਹੁਤ ਕੰਮ ਕਰਿਆ ਸੀ ਉਹਨੇ ਤਾਂ ਸਿਰਾ ਕਰਾਤੀ ਨਾ ਆ ਟਰਾਲੇ ਨੂੰ ਵੱਡੀ ਗੱਪ ਹੁੰਦੀ ਉਹਦੀ ਉਹਨੇ ਤਾਂ ਆਪਣੇ ਕੰਮ ਦੱਸੇ ਆ ਜੀ ਜੋ ਕੀਤੇ ਆ ਹੋਰ ਨਹੀਂ ਕੋਈ ਕੰਮ ਕੀਤਾ ਜੀ ਉਹਨੇ ਹਾਂਜੀ ਬਾਈ ਜੀ ਕਿਹਨੂੰ ਵੋਟ ਪਾ ਰਹੇ ਇਸ ਵਾਰ ਫਿਰ ਇਸ ਵਾਰ ਝਾੜੂ ਨੂੰ ਝਾੜੂ ਨੂੰ ਕਿਉਂ ਇੱਕ ਦੋ ਪਾਰਟੀਆਂ ਦੋਨੋਂ ਦੇਖ ਲਈਆਂ ਨਵੇਂ ਨੂੰ ਮੌਕਾ ਮਿਲਣਾ ਚਾਹੀਦਾ ਭਾਜੀ ਇਸ ਵਾਰ ਹੋ ਸਕਦਾ ਉਹ ਉਸ ਤੋਂ ਵਧੀਆ ਕਰ ਦੇਣ ਆਪਣੀ ਵੀ ਝਾੜੂ ਨੂੰ ਤੁਸੀਂ ਬਾਈ ਬਾਈ ਜੀ ਝਾੜੂ ਨੂੰ ਹੈ ਪੱਕੇ ਕਰ ਲਈਏ ਸੀ ਪਰ ਐਰਕੀ ਬਦਲਾਓ ਚਾਹੀਦਾ ਅਸੀਂ ਪੱਕੇ ਕਾਂਗਰਸੀਏ ਸੀਗੇ ਹੁਣ ਐਰਕੀ ਝਾੜੂ ਨੂੰ ਵੋਟ ਪਾਉਣੀ ਦੋ ਉਹ ਪੱਕੇ ਅਕਾਲੀ ਤੁਸੀਂ ਪੱਕੇ ਕਾਂਗਰਸੀ ਤੇ ਤੁਸੀਂ ਦੋਨੇ ਇਸ ਵਾਰ ਝਾੜੂ ਨੂੰ ਵੋਟ ਪਾ ਰਹੇ ਹੋ ਹਾਂਜੀ ਦੋਨਾਂ ਜਣੇ ਆਹੀ ਹੈਲਪਰ ਆ ਇਸ ਕਰਕੇ ਅਸੀਂ ਝਾੜੂ ਨੂੰ ਵੋਟ ਐਰਕੀ ਪਾਣੀ ਆ ਜੀ ਐਰਕੀ ਬਦਲਾ ਦੇਖਣਾ ਜੇ ਨਾ ਕੁਝ ਕੀਤਾ ਫੇਰ ਬਦਲ ਦਾਂਗੇ ਇਹਦਾ ਜੀ 5 ਸਾਲ ਹੈਗੇ ਆ ਚਲੋ ਅੱਗੇ 60 ਸਾਲ ਦੇਖਿਆ ਹੀ ਉਹਨਾਂ ਨੂੰ ਠੀਕ ਹੈ ਸਰ ਓਕੇ ਥੈਂਕ ਹਾਂਜੀ ਬਾਈ ਜੀ ਕਿਹਨੂੰ ਵੋਟ ਪਾ ਰਹੇ ਹੋ ਇਸ ਵਾਰ ਫਿਰ ਜਿਹਨੂੰ ਕਹੋਗੇ ਉਹਨੂੰ ਪਾ ਦਾਂਗੇ ਜੀ ਆਪ ਨੂੰ ਆਮ ਆਦਮੀ ਪਾਰਟੀ ਨੂੰ ਕਿਉਂ ਵਧੀਆ ਜੀ ਕੰਮ ਦੇਖਾਂਗੇ ਉਹਨਾਂ ਦਾ ਵੀ ਕਾਂਗਰਸ ਵੀ ਕਹਿੰਦੀ ਅਸੀਂ ਬਹੁਤ ਕੰਮ ਕਰਿਆ ਅਕਾਲੀ ਵੀ ਕਹਿੰਦੇ ਬਹੁਤ ਕੰਮ ਕਰਿਆ ਸੀ 10 ਸਾਲ ਪਹਿਲਾਂ ਸਿੱਧੂ ਸਾਹਿਬ ਨੂੰ ਤਮੀਜ਼ ਤਾਂ ਹੈ ਨਹੀਂ ਜੀ ਬੋਲਣ ਦੀ ਉਹਨਾਂ ਨਾਲ ਕਦੇ ਵੋਟ ਪਾਵਾਂਗੇ ਪਰਸੋਂ ਕਹਿੰਦੇ ਸੀਐਮ ਚਿਹਰਾ ਐਲਾਨਣਾ ਤੁਹਾਨੂੰ ਕੀ ਲੱਗਦਾ ਕਿਹਨਾਂ ਨੂੰ ਐਲਾਨਣਗੇ ਮੇਰੇ ਖਿਆਲ ਤੇ ਉਹਨੂੰ ਚੰਨੀ ਨੂੰ ਚੰਨੀ ਦੇ ਆਉਣਾ ਤੁਹਾਨੂੰ ਲੱਗਦਾ ਕੋਈ ਵੋਟ ਬੈਂਕ ਸੀਐਮ ਚੰਨੀ ਦੇ ਆਉਣਾ ਲੱਗਦਾ ਕਿ ਫਰਕ ਪਊ ਕੁਛ ਨਾ ਨਾ ਚੰਨੀ ਸਾਹਿਬ ਨੇ ਕੰਮ ਹੀ ਨਹੀਂ ਕਰਿਆ ਅਨਾਊਂਸਮੈਂਟਾਂ ਹੀ ਕਰੀਆਂ ਨੇ ਕਰਿਆ ਤਾਂ ਕੁਛ ਨਹੀਂ ਕਹਿੰਦੇ 111 ਦਿਨਾਂ 'ਚ ਮੈਂ ਬਹੁਤ ਕੰਮ ਕਰ ਰਿਹਾ ਨਹੀਂ ਤਾਂ ਕੀ ਕੰਮ ਕਰਿਆ ਜੀ ਬਿਜਲੀ ਹੁਣ ਸਸਤੀ ਹੋਈ ਆ ਪਹਿਲਾਂ ਹੋ ਸਕਦੀ ਸੀ ਤਾਂ ਕਿਉਂ ਨਹੀਂ ਕਰੀ ਤੁਸੀਂ ਬਾਈ ਜੀ ਕਿਹਨੂੰ ਪਾ ਰਹੇ ਹੋ ਵੋਟ ਫਿਰ ਬਾਈ ਜੀ ਅਸੀਂ ਵੀ ਆਮ ਆਦਮੀ ਨੂੰ ਹੀ ਪਾਵਾਂਗੇ ਜੀ ਸਾਡੇ ਵੀ ਹੁਣ ਆਮ ਆਦਮੀ ਦਾ ਹੀ ਜ਼ੋਰ ਹੈਗਾ ਵਾ ਕਿਉਂਕਿ ਬਦਲ ਕੇ ਤਾਂ ਦੇਖਣਾ ਹੀ ਪੈਣਾ ਜਿਹੜਾ ਹਲਕਾ ਤੁਹਾਡਾ ਪਟਿਆਲਾ ਜੀ ਪਟਿਆਲਾ ਤੋਂ ਕੈਪਟਨ ਅਮਰਿੰਦਰ ਸਿੰਘ ਖੜੇ ਹੋਏ ਨੇ ਹਾਂ ਜੀ ਹਾਂ ਪਟਿਆਲਾ ਹਾਂ ਜੀ
ਸਾਡੇ ਗਵਾਂਢੀ ਨੇ ਜੀ, 4.5 ਸਾਲ ਤਾਂ ਦਿਖੇ ਨਹੀਂ ਸਾਨੂੰ, ਸਾਡੇ ਸਾਹਮਣੇ ਆਮੋ ਸਾਹਮਣੇ ਆ ਸੀ ਜੀ। ਅੱਛਾ, ਤੁਹਾਡੇ ਗਵਾਂਢੀ ਨੇ ਕੈਪਟਨ ਅਮਰਿੰਦਰ ਸਿੰਘ? ਆਮੋ ਸਾਹਮਣੇ ਆ ਜੀ ਅਸੀਂ, ਬਿਲਕੁਲ ਸਾਡੇ ਸਾਹਮਣੇ ਘਰ ਹੈ ਜੀ। ਹੁਣ ਤਾਂ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਉਹ ਪ੍ਰਚਾਰ ਕਰ ਰਹੇ ਨੇ। ਇੱਕ ਵਾਰੀ ਦਿਖਾ ਦਿਓ, ਹਜੇ ਤੱਕ ਸਿੰਗਲ ਵਾਰੀ ਵੀ ਪਟਿਆਲੇ ਨਹੀਂ ਆਏ ਜੀ, ਉਹਨਾਂ ਦੀ ਬੇਟੀ ਆਈ ਹੈ, ਕੈਪਟਨ ਸਾਹਿਬ ਨਹੀਂ ਆਏ। ਤਾਂ ਅਸੀਂ ਲੋਕਾਂ ਨਾਲ ਲਗਾਤਾਰ ਗੱਲ ਕਰ ਰਹੇ ਹਾਂ, ਹਾਂਜੀ ਬਾਈ ਜੀ, ਕਿਹਦੀ ਸਰਕਾਰ ਬਣ ਜਾ ਰਹੀ ਹੈ ਪੰਜਾਬ 'ਚ, ਕਿਵੇਂ ਦੇਖਦੇ ਹੋ? ਪੰਜਾਬ ਦੇ ਵਿੱਚ ਤਾਂ ਕੁੱਲ ਮਿਲਾ ਕੇ ਤਾਂ ਸਾਰੇ ਠੱਗੀ ਆ ਹਿਸਾਬ ਨਾਲ। ਹਲੋ, ਆਪਾਂ ਨੂੰ ਨਵੀਂ ਪਾਰਟੀ ਨੂੰ ਮੌਕਾ ਦੇਣਾ ਚਾਹੀਦਾ, ਆਮ ਆਦਮੀ ਪਾਰਟੀ ਨੂੰ। ਮੈਂ ਤਾਂ ਆਮ ਆਦਮੀ ਪਾਰਟੀ ਨੂੰ ਵੋਟ ਦਿੱਤਾ। ਆਮ ਆਦਮੀ ਪਾਰਟੀ ਕਿਉਂ? ਆਮ ਆਦਮੀ ਪਾਰਟੀ ਕਿਉਂਕਿ ਦੂਜਿਆਂ ਨੂੰ, ਕਾਂਗਰਸ ਨੂੰ ਵੀ, ਅਕਾਲੀਆਂ ਨੂੰ, ਸਾਰਿਆਂ ਨੂੰ ਮੌਕਾ ਦੇ ਕੇ ਵੇਖ ਲਿਆ ਵਾ, ਅਤੇ ਕਿਸੇ ਨੇ ਕੁਛ ਨਹੀਂ। ਆਪਣੇ ਬਜ਼ੁਰਗਾਂ ਨੂੰ ਬਸ ਇਹੀ ਆ ਕਿ ਅਸੀਂ ਅਕਾਲੀਆਂ ਨਾਲ ਜੁੜੇ ਹਾਂ, ਅਸੀਂ ਕਾਂਗਰਸ, ਇਸੇ 'ਚ ਨਵੀਂ ਜਨਰੇਸ਼ਨ ਜਿਹੜੀ ਆ ਆਊਟ ਹੋ ਰਹੀ ਆ, ਕਿਸੇ ਦਾ ਕੁਛ ਨਹੀਂ ਬਣ ਰਿਹਾ, ਅਤੇ ਆਪਾਂ ਤਾਂ ਇਸ ਕਰਕੇ ਨਵੀਂ ਪਾਰਟੀ ਨੂੰ ਮੌਕਾ ਦੇਵਾਂਗੇ ਕਿ ਉਹਨਾਂ ਨੂੰ ਆਪਾਂ ਵੋਟ ਪਾਈਏ। ਅਤੇ ਉਹ ਕੀ, ਕਾਂਗਰਸ ਵੀ ਕਹਿੰਦੀ ਆ ਬਹੁਤ ਕੰਮ ਕਰਿਆ, ਬਾਦਲ ਸਾਹਿਬ ਵੀ ਕਹਿੰਦੇ ਪਿਛਲੇ 10 ਸਾਲ ਅਸੀਂ ਬਹੁਤ ਕੰਮ ਕਰਿਆ। ਕਿਸੇ ਨੇ ਕੋਈ ਕੰਮ ਨਹੀਂ ਕਰਿਆ, ਬਸ ਕਹਿਣ ਦੀਆਂ ਗੱਲਾਂ ਨੇ। ਜਿਹੜੇ ਕਿਹੜੇ 2-4 ਕੰਮ ਕਰ ਦਿੰਦੇ ਆ, ਹੁਣ ਜੇ ਮੰਨ ਲਓ 20 ਲੱਖ ਗ੍ਰਾਂਟ ਆਉਂਦੀ ਕਿਸੇ ਪਿੰਡ 'ਚ ਵੀ, ਤਾਂ 3 ਲੱਖ ਲਾ ਕੇ ਕੋਈ ਕੰਮ ਥੋੜ੍ਹੀ ਹੋ ਜਾਂਦੇ ਆ, ਬਾਕੀ 17 ਲੱਖ ਕਿੱਥੇ ਜਾਂਦਾ? ਇਹਨਾਂ ਨੂੰ ਇਹ ਸਵਾਲ ਪੁੱਛਣੇ ਚਾਹੀਦੇ ਆ ਨਾ। ਬਾਈ ਜੀ, ਕਿਹਨੂੰ ਵੋਟ ਪਾ ਰਹੇ ਇਸ ਵਾਰ ਫਿਰ? ਵੀਰ ਜੀ, ਮੇਰੀ ਵੈਸੇ ਤਾਂ ਵੋਟ ਬਣੀ ਨਹੀਂ, ਜੇ ਮੈਂ ਕਹੂੰਗਾ ਪਰ ਆਪ ਨੂੰ ਵੋਟ ਪਾਇਓ, ਇੱਕ ਨਵੀਂ ਪਾਰਟੀ ਨੂੰ ਮੌਕਾ ਦਿਓ ਪੰਜਾਬ ਦੇ ਵਿੱਚ। ਆਪ ਨੂੰ ਹੀ ਕਿਉਂ? ਆਪ ਨੂੰ ਤਾਂ ਕਰਕੇ ਕਿ ਦੇਖੋ ਜੀ, ਕਾਂਗਰਸ ਅਤੇ ਅਕਾਲੀ ਦਲ ਨੂੰ ਅੱਜ ਤੱਕ ਆਪਾਂ ਵਾਰ ਨਾ ਮੌਕਾ ਦੇ ਕੇ ਵੇਖ ਲਿਆ, ਅਤੇ ਕਦੀ ਉਹ ਪੈਸੇ ਖਾ ਗਏ, ਕਦੀ ਉਹ ਖਾ ਗਏ, ਅਤੇ ਐਰ ਕਿ ਮੈਨੂੰ ਲੱਗਦਾ ਵੀ ਥੋੜ੍ਹਾ ਚੇਂਜ ਚਾਹੀਦਾ ਪੰਜਾਬ ਨੂੰ। ਸੋ ਪਲੀਜ਼ ਮੈਂ ਕਹੂੰਗਾ ਵੀ ਆਪ ਨੂੰ ਸਪੋਰਟ ਕਰਿਓ। ਹਾਂਜੀ ਬਾਪੂ, ਕਿਹਨੂੰ ਵੋਟ ਦੇ ਰਹੇ ਹੋ ਇਸ ਵਾਰ? ਤੁਸੀਂ ਜਿਹਨੂੰ ਕਹੋ ਪਾ ਦਿੰਦੇ ਹੋ, ਹੈ ਸਾਰੇ ਇੱਕੋ ਜਿਹੇ ਸਾਰੇ। ਤੁਸੀਂ ਕਿਹਨੂੰ ਦੇ ਰਹੇ ਹੋ, ਤੁਹਾਡਾ ਮਨ ਕੀ ਕਹਿੰਦਾ? ਅਸੀਂ ਤਾਂ ਆਮ ਆਦਮੀ ਵੋਟ ਪਾਉਣੀ ਆ ਕਿ ਆਮ ਆਦਮੀ ਨੂੰ ਕਿਉਂ? ਵੇਖ ਉਹਨਾਂ ਨੂੰ ਅੱਗੇ ਚਾਂਸ ਦੇ ਦਿਆ ਕਿ ਇਹਨਾਂ ਦੇ ਕੇ ਵੇਖੀ ਭਲੇ ਕੀ ਕਰਦੇ ਆ। ਠੀਕ, ਕਾਂਗਰਸ ਅਕਾਲੀ ਕਹਿੰਦੇ ਅਸੀਂ ਬਹੁਤ ਕੰਮ ਕਰਿਆ ਪਹਿਲਾਂ, ਉਹ ਕੀਤਾ ਉਹ, ਹੁਣ ਲੋਕ ਭੁੱਲ ਭੁੱਲ ਗਏ, ਕੀਤਾ ਕੀ ਕੱਖ ਵੀ ਨਹੀਂ ਕੀਤਾ, ਰੋਲ ਰੱਪਾ ਪਾਇਆ ਉਹਨਾਂ ਨੇ। ਹੁਣ ਐਰਕੇ ਅਸੀਂ ਮਨ ਬਣਾਇਆ ਵਾ ਵੀ ਆਮ ਆਦਮੀ ਵੋਟ ਪਾਉਣੀ ਪਾਉਣੀ। ਠੀਕ ਹੈ ਜੀ। ਹਾਂਜੀ ਬਾਈ ਜੀ, ਕਿਹਨੂੰ ਪਾ ਰਹੇ ਹੋ ਵੋਟ ਇਸ ਵਾਰ? ਮੇਰੇ ਲਈ ਅਕੋਰਡਿੰਗ ਟੂ ਮੀ ਸਿੱਧੂ ਸਾਹਿਬ ਹੈਗੇ ਆ, ਜਿਹੜੇ ਇੱਕੋ ਹੀ ਕੈਂਡੀਡੇਟ ਹੈਗੇ ਆ, ਡਿਜ਼ਰਵਿੰਗ, ਐਜੂਕੇਟਿਡ, ਆਨੈਸਟ, ਹੀ ਇਜ਼ ਦ ਓਨਲੀ ਵਨ। ਬਿਕਰਮ ਮਜੀਠੀਆ ਉਹਨਾਂ ਸਾਹਮਣੇ ਆ ਰਹੇ ਨੇ ਮੁਕਾਬਲਾ ਮਸਾ ਈਟਸ 'ਚ। ਭਾਅ ਜੀ ਡਾਕੂ ਆ ਉਹ, ਐਵਰੀਬਡੀ ਨੋਜ਼। ਆਈ ਡੋਂਟ ਨੋ ਤੁਸੀਂ ਇਹਨੂੰ ਲਿਆਓਗੇ, ਟੀਵੀ 'ਤੇ ਨਹੀਂ ਲਿਆਓਗੇ, ਪਰ ਐਵਰੀਬਡੀ ਨੋਜ਼ ਵਟ ਕਾਇੰਡ ਆਫ ਪਰਸਨੈਲਿਟੀ ਇਜ਼ ਹੀ ਜਸਟ ਇਟ। ਉਹ ਤਾਂ ਡਰੱਗਸ ਮਤਲਬ ਜੋ ਸਿੱਧੂ ਇੱਕ ਕੱਟੜ ਫੈਨ ਹੋ 100% ਹੀ ਡਿਜ਼ ਹੀ ਸ਼ੁੱਡ ਬੀ ਦ ਛੇਤ ਪਰਸੋਂ 6 ਤਰੀਕ ਨੂੰ CM ਚਿਹਰੇ ਦਾ ਐਲਾਨ ਕਰਨ ਜਾ ਰਹੀ ਆ ਕਾਂਗਰਸ, ਤੁਹਾਨੂੰ ਕੀ ਲੱਗਦਾ ਕੌਣ ਹੋਊਗਾ? ਪਰ ਇਹ ਸਿੱਧੂ, ਮੈਂ ਤੁਹਾਨੂੰ ਪਹਿਲਾਂ ਕਿਹਾ ਹੈਗਾ ਕਿ ਚੰਨੀ ਸਾਹਿਬ ਹੀ ਇਜ਼ ਓਨੈਸਟ ਟੂ, ਬਟ ਸਿੱਧੂ ਡਿਜ਼ਰਵਸ ਮੋਰ, ਬਿਕਾਜ਼ ਕਿਉਂਕਿ ਉਹ 4 ਵਾਰ ਦੇ MP ਰਹਿ ਚੁੱਕੇ ਹੈਗੇ ਆ। ਸੋ ਹੀ ਇਜ਼ ਦ ਡਿਜ਼ਰਵ, ਹੀ ਇਜ਼ ਅ ਡਿਜ਼ਰਵਿੰਗ ਵਨ, ਵੋਟ ਫੋਰ ਸਿੱਧੂ। ਤਾਂ ਤੁਸੀਂ ਦੇਖ ਰਹੇ ਸੀ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ ਲਗਾਤਾਰ। ਹਾਂਜੀ ਬਾਪੂ ਜੀ, ਕਿਹਨੂੰ ਪਾ ਰਹੇ ਹੋ ਵੋਟ ਇਸ ਵਾਰ? ਆਮ ਵਾਲਿਆਂ ਨੂੰ ਵਿਚਾਰ ਆ। ਆਮ ਆਦਮੀ ਨੂੰ ਕਿਉਂ? ਤਬਦੀਲੀ ਹੋਣੀ ਚਾਹੀਦੀ ਆ। ਬਾਕੀ ਪਾਰਟੀਆਂ ਕਹਿੰਦੀਆਂ ਅਸੀਂ ਬਹੁਤ ਪੰਜਾਬ ਲਈ ਜਿਹੜਾ ਹੈ ਕੰਮ ਕਰਿਆ, ਬੜੇ ਕੀਤਾ, ਦਵਾਂ ਦਾ ਵੇਖ ਲਿਆ, ਅੱਗੇ ਰਲੇ ਹੀ ਆ ਸਭ, ਤੈਨੂੰ ਪਤਾ ਹੀ ਆ। ਚੰਨੀ ਸਾਹਿਬ ਕਹਿੰਦੇ ਨੇ 111 ਦਿਨਾਂ 'ਚ ਮੈਂ ਬਹੁਤ ਕੰਮ ਕਰਿਆ। ਬਹੁਤ ਕੀ ਕਰਦਾ, ਲਾ ਨਹੀਂ ਕਰਦੇ, ਕੀਤਾ ਤਾਂ ਕੱਖ ਨਹੀਂ ਅਜੇ। ਭਗਵੰਤ ਮਾਨ ਉਹਨਾਂ ਨੂੰ CM ਫੇਸ ਐਲਾਨ ਹੈ, ਤੁਹਾਨੂੰ ਲੱਗਦਾ ਇਹਦੇ ਨਾਲ ਜਿਹੜੀ ਹੈ ਵੋਟ ਬੈਂਕ ਜ਼ਿਆਦਾ ਜੁੜੂ? ਹੋਊਗਾ, ਹਰ ਕੋਈ ਚਾਹੁੰਦਾ ਹੈ ਕਿ ਬਦਲਾਓ। ਤੁਹਾਡੇ ਹਲਕੇ 'ਚ ਕਿਹਦਾ ਜ਼ੋਰ ਹੈ? ਸਾਡੇ ਹਲਕੇ 'ਚ ਇਹਦਾ ਹੀ, ਆਮ ਪਾਰਟੀ ਦਾ ਹੀ। ਹਾਂਜੀ ਬਾਈ ਜੀ, ਕਿਹਨੂੰ ਵੋਟ ਪਾ ਰਹੇ ਇਸ ਵਾਰ? ਅਜੇ ਕਲੀਅਰ ਨਹੀਂ ਜੀ, ਅਜੇ ਕੁਛ ਕਹਿ ਨਹੀਂ ਸਕਦੇ ਜੀ, ਸਾਰੇ ਇੱਕੋ ਜਿਹੇ ਹੀ ਹੈ, ਕੋਈ ਵੀ ਨਹੀਂ ਵਧੀਆ ਬੰਦਾ। ਨਹੀਂ, ਕਿਸੇ ਨੂੰ ਤਾਂ ਪਾਓਗੇ ਨਾ ਵੋਟ ਤੁਸੀਂ? ਬਸ ਚੇਂਜ ਚਾਹੀਦੀ ਹੈ, ਚੇਂਜ ਸਰ, ਚੇਂਜ। ਇਹਨਾਂ ਨੂੰ ਸ਼ੀਸ਼ਾ ਡਾਊਨ ਕਰੋ ਚਾਚਾ, ਸ਼ੀਸ਼ਾ ਡਾਊਨ ਕਰ ਲਓ, ਘੁਮਾ ਦਿਓ। ਹਾਂਜੀ ਬੋਲੀਏ, ਹਾਂਜੀ ਬਸ ਚੇਂਜ ਚਾਹੀਦੀ ਹੈ ਜੀ, ਡਿਵੈਲਪਮੈਂਟ ਚਾਹੀਦੀ ਹੈ ਪੰਜਾਬ ਦੀ, ਜਿਹੜੀ ਕਿ ਹੋਈ ਨਹੀਂ ਅੱਗੇ। ਠੀਕ ਹੈ ਸਰ, ਕੋਈ ਇਹ ਚਾਹੁੰਦਾ ਕਿ ਸਕੂਲ ਬਣਨ, ਠੀਕ ਹੈ, ਹਸਪਤਾਲ ਬਣਨ, ਜਿਹੜੇ ਲੋਕ ਆ, ਜਿਹੜੇ ਮੱਧ ਵਰਗੀ ਲੋਕ ਆ, ਉਹਨਾਂ ਦੀ ਕੋਈ ਸੁਣ ਹੀ ਨਹੀਂ ਰਿਹਾ। ਬਾਪੂ ਕਿਹਨੂੰ ਪਾ ਰਹੇ ਹੋ ਵੋਟ ਫਿਰ? ਅਕਾਲੀਆਂ ਨੂੰ ਜਿਤਾਵਾਂਗੇ, ਅਕਾਲੀਆਂ ਨੂੰ ਕਿਉਂ ਬਈ? ਉਹਨਾਂ ਨੇ ਬਹੁਤ ਕੰਮ ਕੀਤੇ ਪਹਿਲਾਂ, ਵਿਕਾਸ ਜਿੰਨਾ ਹੋਇਆ, ਸੜਕਾਂ ਬਣੀਆਂ ਸਾਰੀਆਂ, ਉਹਨਾਂ ਦੀ ਦੇਣੀ ਹੈ ਇਹ। ਚੰਨੀ ਸਾਹਿਬ ਕਹਿੰਦੇ ਅਸੀਂ ਵੀ ਬਹੁਤ ਕੰਮ ਕਰਿਆ। ਦੱਸ ਦਿਓ ਕਿਹੜੀ ਸੜਕ ਬਣਾਈ ਹੈ ਉਹਨਾਂ ਨੇ, ਕਿਹੜਾ ਕਾਲਜ ਖੋਲਿਆ, ਕਿਹੜਾ ਸਕੂਲ ਖੋਲਿਆ ਉਹਨਾਂ ਨੇ, ਦੱਸੋ ਇੱਕ ਵੀ ਖੋਲਿਆ ਤਾਂ ਕੋਈ ਸੰਸਥਾ ਖੋਲੀ। ਹਾਂਜੀ ਬਾਈ ਜੀ, ਕਿਹਨੂੰ ਪਾ ਰਹੇ ਹੋ ਵੋਟ ਇਸ ਵਾਰ ਫਿਰ? ਵੋਟ ਭਾਅ ਜੀ ਕਿਸੇ ਨੂੰ ਨਹੀਂ, ਸਰਕਾਰਾਂ ਦਾ ਹੀ ਹਾਲ ਰਹਿਣਾ। ਦੇਖੋ 15 ਮਿੰਟ ਹੋ ਗਿਆ ਜਾਮ 'ਚ ਲੱਗੇ ਨੂੰ, ਫਾਸਟ ਟੈਗ ਲਵਾਉਣ ਦਾ ਕੀ ਫਾਇਦਾ ਹੋਇਆ ਆਪਾਂ ਨੂੰ? ਵੋਟ ਪਾਓਗੇ ਤਾਂ ਹੀ ਕੋਈ ਤਬਦੀਲੀ ਆਊ, ਤਾਂ ਹੀ ਇਹ ਚੀਜ਼ਾਂ ਹੱਲ ਹੋਣੀਆਂ।
देखांगे वोट नवी पार्टी नूं किसे नूं पावांगे। नवी पार्टियां बहुत ने इस बार, किनूं पाऊंगे? किसानां नूं पहली दे के किसान सब तो पहली लेगी किसानां नूं, फिर उस तो बाद देखांगे जे उहनां दे नहीं। दो वोटां पाऊंगे? वोटां हैगियां चार पंज वंड के पा दांगे ना। हाँ जी सर, किनूं पा रहे हो वोट इस बार? सर ये तो नहीं दस सकते थोनूं असीं किनूं वोट पा रहे। तुहाडे मुताबिक किहड़ी सरकार आ रही है पंजाब चों? सरकार अजे कुछ नहीं कह सकते वीर जी, जिस तरह उहदी पोजीशन उहदा खिचड़ी दी लग रही है अजे तां। पा रहे हो वोट इस बार फिर? आम आदमी नूं। आम आदमी नूं क्यों? वैसे बदलाव चाहते दुनिया के, बाकी पार्टियां भी कह रही अभी बहुत कम करे करांगे भी, कभी कुछ नहीं किया भाजी ना। हाँ जी भाई जी, किसी सरकार बन जा रही है तुम्हें की लगता? जिंद भी सरकार सरकार बन जाए, जिनी मर्जी बन जाए, लेकिन साढ़े पंजाब का कोई भला होना चाहिए। ठीक है जी, तुम कि पा रहे हो वोट? असं तो वोट जिन्होंने पाने जर्मन पाने वोट, इतने तो पाए नहीं अब तक। इंडिया की बनी? नहीं, जर्मन की बनी साढ़े वोट। की लोगों को स्नेहा देना चाहते हो? वोटा टाइम है, भी वोटा ने देवे भी किसी चंगे बंद ने वोट पाओ, जो चंगी पार्टी ने वोट पाओ, ताकि तो पंजाब का कोई सुधार हो सके। किनू वोट पा रहे इस बार? फर्स्ट ऑफ ऑल मेरी वोट नहीं बनी। वोट बनी नहीं? नहीं मेरी वोट नहीं बनी बजी। हां तन्नू की लगदा केड़ी जड़ी है सरकार बनाऊगी पार्टी? अकॉर्डिंग टू मी आई थिंक आम आदमी पार्टी होनी चाहिए। आम आदमी पार्टी क्यों? इनू एक मौका मिलना चाहिदा है, क्योंकि सारी सरकार तो बन चुकी है एक एक बार, सो आम आदमी पार्टी भी आनी चाहिए। बाकी पार्टियां कहंदी असी भी बहुत विकास करया ते करांगे भी अगे, तो दिखया होया है की विकास कीता उन्होंने। किहदी पार्टी केड़ी पार्टी सरकार बन जा रही है बई जी फिर इस बार? अकाली जी। अकाली क्यों? अकाली इदा जी, इन्हें जो कांग्रेस ने या बीजेपी ने किया वो तो आपां नूं दिखदा ही पिया वा, तो अकाली फिर इस बार नवी पार्टी नूं आपां नूं मौका दे। 10 साल अकाली ते बीजेपी इकट्ठी सी, अकाली ते बीजेपी इकट्ठी ते सी भाई, सरकार कोई भी उहदा चज्जदी ते है नहीं है, फिर भी असीं समर्थन दे रहे हैं श्रोमणी अकाली दल नूं। अकाली दल नूं समर्थन दे रहे हैं, साडा पूरा समर्थन है जी।